ਅਸੀਂ ਆਪਣੇ ਗੁਰੂ ਤੇ ਸਾਵਨ ਕਿਰਪਾਲ ਦੇ ਚਰਨਾਂ ਵਿੱਚ ਨਮਸਕਾਰ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਪਦੀ ਯਾਦ ਵਿੱਚ ਬੈਠਣ ਦਾ ਮੌਕਾ ਦਿੱਤਾ ਹੈ। ਸਿਮਰਨ ਕਰਨਾ, ਬੇਨਤੀ ਕਰਨਾ, ਪ੍ਰਾਰਥਨਾ ਕਰਨਾ ਇਹ ਇੱਕੋ ਹੀ ਇਹਨਾਂ ਦਾ ਮਕਸਦ ਹੈ ਕਿ ਜਦੋਂ ਜੀਵ ਬੇਵੱਸ ਹੋ ਜਾਂਦਾ ਹੈ, ਉਹਦਾ ਕੋਈ ਚਾਰਾ ਨਹੀਂ ਚੱਲਦਾ ਗਾ, ਫਿਰ ਆਪ ਤੋਂ ਤਕੜੇ ਅੱਗੇ ਫਰਿਆਦ ਹੀ ਕਰਦਾ ਹੈ। ਅਸੀਂ ਕਿਹਦੇ ਅੱਗੇ ਫਰਿਆਦ ਕਰਦੇ ਹਾਂ? ਗੁਰੂ ਦੇਵ ਦੇ ਅੱਗੇ ਫਰਿਆਦ ਕਰਦੇ ਹਾਂ ਕਿ ਤੂੰ ਸਾਡੀ ਫਰਿਆਦ ਸੁਣ, ਇਹਨੂੰ ਮਨਜ਼ੂਰ ਕਰ, ਸਾਡੇ 'ਤੇ ਰਹਿਮ ਕਰ, ਭਗਤੀ ਦਾ ਦਾਨ ਦੇ। ਆਤਮਾ ਨੂੰ ਸ਼ਬਦ ਦੇ ਨਾਲ ਜੋੜਨ ਲਈ ਜ਼ਰੂਰੀ ਹੈ ਸਰੀਰ ਦਾ ਨਿਚਲਾ ਹਿੱਸਾ ਖਾਲੀ ਕਰਨਾ, ਜੋ ਕਿ ਸਿਮਰਨ ਦੀ ਸਹਾਇਤਾ ਨਾਲ ਹੀ ਅਸੀਂ ਇਸ ਨੂੰ ਖਾਲੀ ਕਰ ਸਕਦੇ ਹਾਂ। ਸਿਮਰਨ ਕੁਦਰਤੀ ਸਾਧਨ ਹੈ। ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਜੋ ਅਸੀਂ ਟਾਈਮ ਲਾ ਰਹੇ ਹਾਂ ਸ਼ਾਇਦ ਇਸਦਾ ਮੁੱਲ ਨਹੀਂ, ਸਭ ਸਾਸ ਗ੍ਰਾਸ ਲੇਖੇ ਵਿੱਚ ਹੈ। ਸਿਮਰਨ ਪੱਥਰੀ ਘੋੜੇ ਦੇ, ਚੰਚਲ ਘੋੜੇ ਦੇ ਮੂੰਹ 'ਚ ਲਗਾਮ ਦੇਣ ਦੇ ਤੁਲ ਹੈ। ਕਬੀਰ ਸਾਹਿਬ ਨੇ ਕਿਹਾ, ਇਸ ਘੋੜੇ ਨੇ ਹਜ਼ਾਰਾਂ ਸਵਾਰ ਪਟਕ ਕੇ ਜ਼ਮੀਨ 'ਤੇ ਸਿੱਟੇ, ਰਿਖੀ ਮੰਨੀ। ਤੋ ਸਵਾਰ ਉਹੀ ਹੈ ਕਿ ਜੋ ਇਸਦੀ ਲਗਾਮ ਖਿੱਚ ਕੇ ਹੱਥ ਵਿੱਚ ਰੱਖੇ, ਇਹਨੂੰ ਇਸ ਦੀ ਚਾਲ 'ਤੇ ਲਾਵੇ। ਮਨ ਸਾਡਾ ਜੁਗਾਂ ਜੁਗਾਂ ਤੋਂ ਬਾਹਰ ਭਟਕਣ ਦਾ ਆਦੀ ਹੋਇਆ ਹੈ। ਇਸ ਨੂੰ ਤੀਸਰੇ ਤਿਲ 'ਤੇ ਇਕਾਗਰ ਕਰਨਾ, ਵਰਿਆਂ ਵੱਧੀ ਅਭਿਆਸ ਦੀ ਜ਼ਰੂਰਤ ਪੈਂਦੀ ਹੈ। ਸਤਸੰਗੀ ਨੂੰ ਸਬਰ ਭਰੋਸੇ ਦੇ ਨਾਲ ਜੋ ਸਿਮਰਨ ਦੱਸਿਆ ਜਾਂਦਾ ਹੈ ਕਰਨਾ ਚਾਹੀਦਾ ਹੈ। ਨਾਮ ਦੀ ਮਹਾਨਤਾ ਦਾ ਸਤਸੰਗੀ ਨੂੰ ਉਦੋਂ ਹੀ ਪਤਾ ਲੱਗਦਾ ਹੈ ਜਦੋਂ ਨੌ ਦੁਆਰੇ ਖਾਲੀ ਕਰਕੇ ਅੱਖਾਂ ਦੇ ਪਿੱਛੇ ਆਉਂਦਾ ਹੈ। ਸਾਡੇ ਸਫ਼ਰ ਦੀਆਂ ਦੋ ਮੰਜ਼ਿਲਾਂ ਹੁੰਦੀਆਂ ਹਨ, ਇੱਕ ਅੱਖਾਂ ਤੱਕ ਹੈ, ਇੱਕ ਅੱਖਾਂ ਤੋਂ ਉੱਪਰ ਹੈ। ਜੋ ਸਰੀਰ ਦਾ ਨਿਚਲਾ ਭਾਗ ਹੈ, ਇਹ ਅਸੀਂ ਸਿਮਰਨ ਦੀ ਸਹਾਇਤਾ ਨਾਲ ਹੀ ਤੈਅ ਕਰ ਸਕਦੇ ਹਾਂ। ਜੋ ਅੱਖਾਂ ਤੋਂ ਉੱਪਰਲਾ ਭਾਗ ਹੈ, ਉਹਨੂੰ ਅਸੀਂ ਸ਼ਬਦ ਦੇ ਜ਼ਰੀਏ ਹੀ ਪਾਰ ਕਰ ਸਕਦੇ ਹਾਂ। ਸਿਮਰਨ ਦੀ ਸਹਾਇਤਾ ਨਾਲ ਨਿਚਲਾ ਹਿੱਸਾ ਸਰੀਰ ਦਾ ਖਾਲੀ ਕਰਕੇ ਤੀਸਰੇ ਤਿਲ 'ਤੇ ਪਹੁੰਚਣਾ ਸਿੱਖ ਦੀ ਡਿਊਟੀ ਹੈ। ਸਿੱਖ ਦੇ ਜਿੰਮੇ ਉਹੀ ਡਿਊਟੀ ਲਾਈ ਹੈ ਜਿਹੜੀ ਕਿ ਆਸਾਨੀ ਨਾਲ ਇਹ ਕਰ ਸਕਦਾ ਹੈ। ਅੱਗੇ ਗੁਰੂ ਦਾ ਕੰਮ ਹੈ, ਅਗਲੀਆਂ ਮੰਜ਼ਿਲਾਂ ਗੁਰੂ ਖੁਦ ਪਾਰ ਕਰਾਉਂਦਾ ਹੈ। ਅਗਰ ਉਹ ਸਾਡੇ ਸਾਥ ਨਾ ਹੋਵੇ, ਅਸੀਂ ਇੱਕ ਕਦਮ ਵੀ ਅੰਦਰ ਨਹੀਂ ਜਾ ਸਕਦੇ। ਸਵਾਮੀ ਜੀ ਨੇ ਕਿਹਾ ਸੀਗਾ, ਸ਼ਬਦ ਖੁੱਲ੍ਹੇਗਾ ਗੁਰੂ ਮੇਹਲ ਸੇ, ਖੈਂਚੇ ਸੁਰਤ ਗੁਰੂ ਬਲਵਾਨ। ਜਿਹੜੇ ਸਤਸੰਗੀ ਆਪਦੀ ਜ਼ਿੰਦਗੀ ਦੇ ਅੰਦਰ ਤੀਸਰੇ ਤਿਲ 'ਤੇ ਇਕਾਗਰ ਹੁੰਦੇ ਹੈ, ਉਹ ਖੁਦ ਜਾਣਦੇ ਹੈ ਕਿ ਕਿਸ ਤਰ੍ਹਾਂ ਗੁਰੂ ਸਾਡੀ ਕਦਮ ਕਦਮ 'ਤੇ ਅੰਦਰ ਮਦਦ ਕਰਦਾ ਹੈ। ਮੈਂ ਆਸ਼ਾ ਕਰਦਾ ਹਾਂ ਆਪ ਸਿਮਰਨ ਦੀ ਮਹਾਨਤਾ ਨੂੰ ਸਮਝੇ, ਅੰਦਰ ਗੁਰੂ ਦੇ ਨੂਰੀ ਸਰੂਪ ਤੱਕ ਪਹੁੰਚਣ ਦੀ ਕੋਸ਼ਿਸ਼ ਕਰੇ, ਜੋ ਕਿ ਆਪਦੀ ਸਦਾ ਹੀ ਇੰਤਜ਼ਾਰ ਵਿੱਚ ਬੈਠਾ ਹੈ ਕਿ ਮੇਰਾ ਪਿਆਰਾ ਸੇਵਕ ਕਦ ਮਨ ਇੰਦਰੀਆਂ ਦੀ ਗੁਲਾਮੀ ਤੋਂ ਮੇਰੇ ਪਾਸ ਪਹੁੰਚੇ। ਸੋ ਸਾਰੇ ਅੱਖਾਂ ਬੰਦ ਕਰਕੇ ਆਪਣਾ ਸਿਮਰਨ ਸ਼ੁਰੂ ਕਰੋ।